सत श्री अकाल सारे नू, मैं मनप्रीत, वेलकम टू माई चैनल लेबल बाय मनप्रीत। सो अज दी वीडियो कलर व्हील दी फाइनल वीडियो हैगी है। सो अज साडा कलर व्हील कंप्लीट होने लगा है, हफ्ते दे आपां लगे हुए हैं। सो प्राइमरी कलर आपां बना लिया, सेकेंडरी बना लिया, सो अज असी बना रहे हैं टर्जरी कलर। टर्जरी कलर किदां बनता है, प्राइमरी ते सेकेंडरी नू मिक्स करके किन्ना किन्ना परसेंट मिक्स करना है उहदे बारे गल करांगे। कलर मिक्स करके दिखावांगे, टर्जरी व्हील कंप्लीट करांगे। सो इस तो बाद टर्जरी व्हील कंप्लीट हुंदी है, इस तो बाद वॉर्म कलर, कूल कलर, न्यूट्रल कलर जो भी होएगा वो थानू कलर व्हील दे विच ही पता चल जाऊगा। सो वीडियो स्टार्ट करते हैं। सो प्राइमरी कलर सेकेंडरी कलर आपां पहला फिल कर चुके हैं, रेड, ब्लू, येलो, वॉलेट ग्रीन ते ऑरेंज। सो साडे टर्जरी कलर किदां बनदे आ, प्राइमरी कलर ते सेकेंडरी कलर नू मिक्स करके वॉलेट ते ब्लू मिक्स करांगे। साडा बनूगा ब्लू वॉलेट, ब्लू ते ग्रीन नू मिक्स करांगे ते साडा बनूगा ब्लू ग्रीन, ग्रीन ते येलो नू मिक्स करांगे ते साडा बनूगा येलो ग्रीन, ते येलो ऑरेंज नू मिक्स करांगे साडा बनूगा येलो ऑरेंज, रेड ते ऑरेंज नू मिक्स करके साडा बनूगा रेड ऑरेंज, ते रेड ते वॉलेट नू मिक्स करके बनूगा साडा रेड वॉलेट। सो आपां एक बार इहनू थोड़ी च भी लिख के एक बार देख लेने। फर्स्ट अगर आपां देखते हैं साडा हैगा आ ब्लू वॉलेट, इहनू आपां मिक्स करना आ प्राइमरी प्लस सेकेंडरी, प्राइमरी प्लस सेकेंडरी साडा बनूगा ब्लू वॉलेट, सेकेंड बनूगा प्राइमरी प्लस सेकेंडरी ब्लू ग्रीन, थर्ड साडा हैगा आ प्राइमरी प्लस सेकेंडरी येलो ग्रीन। तुसीं देख सकते हो प्राइमरी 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 प्राइमरी, क्योंकि साडा आ पोर्शन कंप्लीट होगा ब्लू वॉलेट, ब्लू ग्रीन, येलो ग्रीन। हुण अगर आपां आ वाले पोर्शन नूं देखिए, इहनूं आपां थोड़ा इदां देख लांगे, प्राइमरी प्लस सेकेंडरी फिर आपां प्राइमरी कलर लेना है, ऐ हो गया। सो हुण रेड दी वारी आई, रेड प्लस, मेरी राइटिंग थोड़ी जी हुण मैसी आ सो उहनूं अवॉइड करांगे, रेड प्राइमरी प्लस सेकेंडरी रेड वॉयलेट, तां साडे छे कलर आ गए टर्जरी दे। सो आपां इहदी मिक्सिंग स्टार्ट करदे हां किद्दां साडे टर्जरी कलर्स बनन। सो आ साडे तीन सेकेंडरी कलर मैं पहले ही मिक्स कर लिए, लास्ट टाइम मैं इहनां दी वीडियो पाई सीगी। सो इत्थे आपां सेकेंडरी कलर लवांगे, पहला आपां बना रहे हैं ब्लू वॉलेट, पर इहदे च आपां प्राइमरी मिक्स करांगे। सो आपां इहनूं हुण फिल करांगे इस पोर्शन दे विच ब्लू वॉलेट, प्राइमरी
ਤੇ ਸਕੈਂਡਰੀ ਨੂੰ ਮਿਕਸ ਕਰਕੇ ਸਾਡਾ ਬਲੂ ਵਾਲਟ ਬਣਿਆ। ਇੱਕੋ ਫਲੋ 'ਚ ਆਪਾਂ ਇਹਨੂੰ ਕਰਾਂਗੇ ਥੋੜ੍ਹੇ ਜਿਹੇ, ਕਿਉਂਕਿ ਡਾਰਕ ਕਲਰ ਨੇ ਵੀਡੀਓ 'ਚ ਕਈ ਵਾਰੀ ਸਮਝ ਨਹੀਂ ਆਉਂਦਾ ਸਾਨੂੰ ਕਿ ਸੇਮ ਹੀ ਜਾ ਰਿਹਾ ਕਿ ਨਹੀਂ, ਬਟ ਜਦੋਂ ਆਪਾਂ ਲਾਈਵ ਦੇਖਦੇ ਹਾਂ, ਜਦ ਤੱਕ ਤੁਸੀਂ ਪ੍ਰੈਕਟਿਸ ਨਹੀਂ ਕਰੋਗੇ, ਜਦ ਤੱਕ ਤੁਸੀਂ ਬਣਾਓਗੇ ਨਹੀਂ, ਤੁਹਾਨੂੰ ਖੁਦ ਡਿਫਰੈਂਸ ਨਹੀਂ ਪਤਾ ਚੱਲਣਾ। ਸੋ ਇਹ ਸਾਡਾ ਬਲੂ ਵਾਲਟ ਹੈ। ਇੱਥੇ ਸਾਡਾ ਸ਼ਿਟ, ਸਾਡਾ ਵਾਲਟ ਕੰਪਲੀਟ ਹੁੰਦਾ ਆ। ਸੋ ਇੱਥੇ ਮੇਰੇ ਤੋਂ ਥੋੜ੍ਹਾ ਜਿਹਾ ਬਲੰਡਰ ਵੀ ਹੋ ਗਿਆ ਆ, ਇਸ ਚੀਜ਼ ਦਾ ਤੁਹਾਨੂੰ ਧਿਆਨ ਦੇਣਾ ਪੈਣਾ ਆ। ਕੋਈ ਨਹੀਂ, ਆਪਾਂ ਉਹਨੂੰ ਥੋੜ੍ਹਾ ਜਿਹਾ ਕਵਰ ਕਰ ਲਾਂਗੇ ਕਲਰਸ ਦੇ ਨਾਲ। ਸੋ ਇੱਥੇ ਸਾਡਾ ਹੁੰਦਾ ਆ ਵਾਲਟ ਬਲੂ ਵਾਲਟ ਕੰਪਲੀਟ। ਅਤੇ ਹੁਣ ਆਪਾਂ ਬਣਾਵਾਂਗੇ ਬਲੂ ਅਤੇ ਗ੍ਰੀਨ। ਇਹਨੂੰ ਮੈਂ ਡਰਾਈ ਹੋਣ ਦਊਂਗੀ, ਕਿਉਂਕਿ ਜੇ ਮੈਂ ਇਹਦੇ ਉੱਤੇ ਕਲਰ ਮਾਰਤਾ ਫਿਰ ਉਹ ਬਣਨਾ ਨਹੀਂ, ਲਾਈਕ ਉਹ ਪੈਚ ਪੈ ਜਾਣਾ, ਕਿਉਂਕਿ ਰੈੱਡ ਵਾਲਟ ਦੇ ਟਾਈਮ 'ਤੇ ਦਿੱਕਤ ਆਊਗੀ। ਆਪਾਂ ਬਣਾਉਂਦੇ ਹਾਂ ਬਲੂ ਅਤੇ ਗ੍ਰੀਨ। ਇਹਦੇ ਲਈ ਆਪਾਂ ਲੈਣਾ ਆ ਗ੍ਰੀਨ ਕਲਰ। ਗ੍ਰੀਨ ਆ ਗਿਆ, ਜਿੰਨਾ ਆਪਾਂ ਗ੍ਰੀਨ ਦੇ ਨਾਲ ਆਪਾਂ ਮਿਕਸ ਕਰਨਾ ਆ ਬਲੂ ਕਲਰ ਨੂੰ। ਥੋੜ੍ਹਾ ਜਿਹਾ ਲਵਾਂਗੇ, ਸੋ ਇਹਨੂੰ ਮਿਕਸ ਕਰਦੇ ਹੋਏ ਬਲੂ ਕਲਰ ਅਫੈਕਟ ਮਿਕਸ ਕਰਾਂਗੇ। ਬਲੂ ਅਤੇ ਗ੍ਰੀਨ ਨੂੰ ਮਿਕਸ ਕਰਕੇ ਸਾਡਾ ਬਣੂਗਾ ਬਲੂ ਗ੍ਰੀਨ। ਯੈਸ, ਸੋ ਜਾਊਗਾ ਇੱਥੇ। ਸੋ ਆਪਾਂ ਇਹਨੂੰ ਪੇਂਟ ਕਰਦੇ ਹੋਏ ਸਾਡਾ ਇੱਥੇ ਬਲੂ ਅਤੇ ਗ੍ਰੀਨ ਕੰਪਲੀਟ ਹੁੰਦਾ ਹੈ। ਬਲੂ ਨੂੰ ਅਤੇ ਗ੍ਰੀਨ ਨੂੰ ਮਿਕਸ ਕਰਕੇ ਸਾਡਾ ਬਲੂ ਗ੍ਰੀਨ ਬਣਿਆ ਆ। ਸੋ ਹੁਣ ਆਪਾਂ ਬਣਾਇਆ, ਮੈਂ ਆਲਰੇਡੀ ਕਲਰ ਮਿਕਸ ਕਰ ਲਿਆ ਆ, ਗ੍ਰੀਨ ਅਤੇ ਯੈਲੋ ਨੂੰ ਮਿਕਸ ਕਰਕੇ ਸਾਡਾ ਬਣਦਾ ਆ ਯੈਲੋ ਗ੍ਰੀਨ। ਸੋ ਇਹਨੂੰ ਆਪਾਂ ਇੱਥੇ ਫਿਲ ਕਰਾਂਗੇ, ਇੱਕੋ ਫਲੋ 'ਚ ਇਹਨੂੰ ਕੰਪਲੀਟ ਕਰਾਂਗੇ, ਕਿਉਂਕਿ ਜਦੋਂ ਤੁਸੀਂ ਕਲਰ ਫਿਲ ਕਰੋਗੇ ਤੁਹਾਨੂੰ ਡਿਫਰੈਂਸ ਆਪੇ ਪਤਾ ਚੱਲਣਗੇ ਕਿ ਪੂਰੇ ਉੱਚ ਡਿਫਰੈਂਸ ਕੀ ਆ। ਇੱਥੇ ਆਪਾਂ ਫਿਲ ਕਰ ਰਹੇ ਹਾਂ ਲੈਮਨ, ਸੋਰੀ ਯੈਲੋ ਅਤੇ ਗ੍ਰੀਨ ਨੂੰ, ਕਾਇੰਡ ਆਫ ਲੈਮਨ ਯੈਲੋ ਤਾਂ ਨਹੀਂ ਮੈਂ ਕਹਿ ਸਕਦੀ, ਬਟ ਹਾਂ ਯੈਲੋ ਗ੍ਰੀਨ ਦਾ ਉਹ ਬਣ ਜੂਗਾ ਲਾਈਕ ਮਿਕਸਚਰ।
ਸਾਡਾ ਯੈਲੋ ਗ੍ਰੀਨ ਕੰਪਲੀਟ ਹੁੰਦਾ ਆ। ਟਰਸਰੀ ਕਲਰ ਚ ਸੋ ਅਗਰ ਤੁਸੀਂ ਦੇਖ ਸਕਦੇ ਹੋ ਇਹ ਸਾਈਡ ਸਾਡੀ ਆਲ ਓਵਰ ਕੰਪਲੀਟ ਹੋ ਚੁੱਕੀ ਹੈ ਟਰਸਰੀ ਕਲਰ ਦੀ। ਨੈਕਸਟ ਆਪਾਂ ਕਲਰ ਬਣਾਉਣਾ ਆ ਔਰੇਂਜ ਅਤੇ ਯੈਲੋ। ਆਪਾਂ ਯੈਲੋ ਥੋੜ੍ਹਾ ਜਿਹਾ ਮੈਂ ਇੱਥੇ ਮਿਕਸ ਕਰਾਂਗੀ। ਇੱਥੋਂ ਔਰੇਂਜ ਪਿੱਕ ਕਰ ਲਾਂਗੇ ਤੁਸੀਂ ਦੇਖ ਸਕਦੇ ਹੋ। ਕੁਆਂਟਿਟੀ ਇਕੁਅਲ ਹੋਣੀ ਚਾਹੀਦੀ ਹੈ ਕਿਉਂਕਿ ਮੈਂ ਬ੍ਰੱਸ਼ ਦੇ ਥਰੂ ਲੈ ਰਹੀ ਹਾਂ ਕਿਉਂਕਿ ਅੱਜ ਮੈਨੂੰ ਲੱਗਦਾ ਮੇਰੀ ਪੂਰੀ ਕਲਰ ਵੀਲ ਖਰਾਬ ਹੋਣ ਵਾਲੀ ਹੈ। ਪੇਸ਼ੈਂਸ ਪੇਸ਼ੈਂਸ। ਹਾਂਜੀ ਸੋ ਸਾਡਾ ਔਰੇਂਜ ਯੈਲੋ ਇੱਥੇ ਬਣਦਾ ਆ ਸੋ ਆਪਾਂ ਇੱਥੇ ਉਹਨੂੰ ਫਿਲ ਕਰਾਂਗੇ। ਯੈਲੋ ਯੈਲੋ ਅਤੇ ਔਰੇਂਜ ਨੂੰ ਮਿਕਸ ਕਰਕੇ ਸਾਡਾ ਬਣਦਾ ਆ। ਇੱਥੇ ਸਾਡਾ ਔਰੇਂਜ ਅਤੇ ਯੈਲੋ ਕੰਪਲੀਟ ਹੁੰਦਾ ਆ। ਆਪਾਂ ਨੈਕਸਟ ਹੁਣ ਮਿਕਸ ਕਰਾਂਗੇ। ਮੈਂ ਬ੍ਰੱਸ਼ ਚੇਂਜ ਕੀਤਾ ਸੀਗਾ ਕਿਉਂਕਿ ਇਹਨੂੰ ਕੰਪਲੀਟ ਕਰਨ ਲਈ ਰੈੱਡ ਔਰੇਂਜ ਬਣਾਉਣ ਲਈ ਮੈਨੂੰ ਇਹ ਕਿ ਮੈਂ ਇੱਥੇ ਮਿਕਸ ਕਰਕੇ ਤੁਹਾਨੂੰ ਦਿਖਾ ਦਾ ਨਹੀਂ ਮੈਂ ਇੱਥੇ ਕਰਦੀ ਹਾਂ। ਪਹਿਲਾਂ ਮੈਂ ਰੈੱਡ ਨੂੰ ਇੱਥੇ ਥੋੜ੍ਹਾ ਜਿਹਾ ਪਾ ਲਾਂਗੀ। ਇਹਦੇ ਵਿੱਚ ਆਪਾਂ ਔਰੇਂਜ ਨੂੰ ਮਿਕਸ ਕਰਾਂਗੇ। ਥੋੜ੍ਹਾ ਡਾਰਕ ਟੋਨ 'ਚ ਚੱਲ ਜਾਊਗਾ। ਸੋ ਇਹ ਸਾਡਾ ਰੈੱਡ ਔਰੇਂਜ ਕਲਰ ਬਣਿਆ। ਲਾਈਵ ਤੁਸੀਂ ਦੇਖੋਗੇ ਤਾਂ ਡਿਫਰੈਂਸ ਪਤਾ ਲੱਗੂਗਾ। ਇਹਨੂੰ ਆਪਾਂ ਇੱਥੇ ਫਿਲ ਕਰ ਲਾਂਗੇ। ਰੈੱਡ ਔਰੇਂਜ ਫਿਲ ਕਰਾਂਗੇ। ਇੱਥੇ ਸਾਡਾ ਰੈੱਡ ਔਰੇਂਜ ਕੰਪਲੀਟ ਹੁੰਦਾ ਆ। ਨੈਕਸਟ ਆਪਾਂ ਬਣਾਉਣਾ ਆ ਵਾਲਟ ਅਤੇ ਰੈੱਡ। ਮੈਂ ਇਹਦੇ ਵਿੱਚ ਹੀ ਮਿਕਸ ਕਰਾਂਗੀ ਕਿਉਂਕਿ ਕਲਰ ਥੋੜ੍ਹਾ ਸੁੱਕ ਚੁੱਕਿਆ ਹੈ। ਪਹਿਲਾਂ ਮੈਂ ਥੋੜ੍ਹਾ ਜਿਹਾ ਇਹਨੂੰ ਕਵਰ ਕਰਾਂਗੀ ਕਿਉਂਕਿ ਮੇਰਾ ਇੱਥੇ ਬ੍ਰੱਸ਼ ਡਿੱਗ ਗਿਆ ਸੀਗਾ। ਵਾਲਟ ਨੂੰ ਥੋੜ੍ਹਾ ਕੰਪਲੀਟ ਕਰਾਂਗੀ ਇਹਦੇ ਉੱਤੇ ਉਹ ਕਵਰ ਹੋ ਜਾਏ।
ਇਹਦੇ ਉੱਤੇ ਮੈਂ ਇਸ ਕਰਕੇ ਨਹੀਂ ਕਰਦੀ ਕਿਉਂਕਿ ਉਹਨੇ ਫੈਲ ਜਾਣਾ ਪੂਰਾ। ਅਗਰ ਮੈਂ ਉੱਤੇ ਕਵਰ ਕੀਤਾ, ਆਪਾਂ ਜਦੋਂ ਕਲਰ ਮਿਕਸ ਕਰਨਾ ਉਹਦੇ ਨਾਲ ਹੀ ਕਵਰ ਕਰਾਂਗੇ। ਇਸ ਚੀਜ਼ ਦਾ ਧਿਆਨ ਰੱਖਿਓ ਜਦੋਂ ਵੀ ਤੁਸੀਂ ਕਲਰ ਕਰਨੇ ਕਿ ਤੁਹਾਡਾ ਬ੍ਰਸ਼ ਕੋਈ ਕਿਤੇ ਵੀ ਕੋਈ ਪੈਚ ਨਾ ਪਵੇ। ਸੋ ਇਹਦੇ ਵਿੱਚ ਆਪਾਂ ਰੈੱਡ ਕਲਰ ਮਿਕਸ ਕਰਕੇ ਰੈੱਡ ਵਾਇਲਟ ਕਲਰ ਬਣਾਵਾਂਗੇ। ਸੋ ਥੋੜ੍ਹਾ ਰੈੱਡ ਅਤੇ ਥੋੜ੍ਹਾ ਵਾਇਲਟ ਦੀ ਟੋਨ ਚਲਾ ਜਾਊਗਾ। ਅਗਰ ਆਪਾਂ ਦੇਖੀਏ ਸਮਥਿੰਗ ਲਾਈਕ ਦਿਸ। ਸੋ ਇਹਨੂੰ ਆਪਾਂ ਇੱਥੇ ਫਿਲ ਕਰਾਂਗੇ। ਇੱਥੇ ਸਾਡਾ ਰੈੱਡ ਵਾਇਲਟ ਕੰਪਲੀਟ ਹੁੰਦਾ ਆ ਸਾਡੀ ਕਲਰ ਵੀਲ ਦੇ ਨਾਲ। ਇਹਨੂੰ ਥੋੜ੍ਹਾ ਆਪਾਂ ਅਵੋਇਡ ਕਰਾਂਗੇ ਕਿਉਂਕਿ ਇੱਥੇ ਆਲਰੇਡੀ ਲੱਗ ਗਿਆ। ਮੈਂ ਇਹਨੂੰ ਫਿਲ ਕਰਾਂਗੀ, ਮੈਨੂੰ ਲੱਗਦਾ ਨਹੀਂ ਕਿ ਇਹ ਉੱਪਰ ਉਹਨੂੰ ਕਵਰ ਕਰੂੰਗਾ, ਬਟ ਮੈਂ ਟਰਾਈ ਕਰ ਸਕਦੀ ਹਾਂ ਕਿ ਉਹ ਪੈਚ ਨਾ ਦਿਖੇ ਰੈੱਡ ਕਲਰ ਦਾ ਉੱਤੇ ਆਲਰੇਡੀ। ਰੈੱਡ ਹੋ ਗਿਆ, ਉਹ ਮਿਕਸ ਹੋ ਜਾਊਗਾ। ਸੋ ਕਲਰ ਵੀਲ ਸਾਡੀ ਕੰਪਲੀਟ ਹੁੰਦੀ ਆ। ਅੱਜ ਅਸੀਂ ਕੀਤੇ ਸੀਗੇ ਸੈਕੰਡਰੀ ਕਲਰ, ਬਲੂ ਵਾਇਲਟ, ਬਲੂ ਗ੍ਰੀਨ, ਯੈਲੋ ਗ੍ਰੀਨ, ਯੈਲੋ ਔਰੇਂਜ, ਰੈੱਡ ਔਰੇਂਜ ਅਤੇ ਰੈੱਡ ਵਾਇਲਟ ਨੂੰ ਕਰਕੇ। ਸੋ ਆਹ ਸਾਡਾ ਕਲਰ ਵੀਲ ਆ, ਇਹਨੂੰ ਆਪਾਂ ਅੱਜ ਕੰਪਲੀਟ ਕੀਤਾ ਆ। ਸੋ ਕਲਰ ਵੀਲ ਵੀਕ ਔਰ ਕਲਰ ਵੀਲ ਵੀ ਸਾਡੀ ਕੰਪਲੀਟ ਹੁੰਦੀ ਹੈ। ਤੁਸੀਂ ਹੁਣ ਦੇਖ ਸਕਦੇ ਹੋ ਪਹਿਲਾਂ ਬਹੁਤ ਅਨਟਾਈਡੀ ਜਿਹਾ ਮੈਨੂੰ ਐਂਡ 'ਚ ਲੱਗ ਰਿਹਾ ਸੀਗਾ। ਸੋ ਕਲਰ ਵੀਲ ਪ੍ਰਾਇਮਰੀ ਕਲਰ, ਸੈਕੰਡਰੀ ਕਲਰ, ਟਰਜਰੀ ਕਲਰ। ਪ੍ਰਾਇਮਰੀ 'ਚ ਬਲੂ, ਰੈੱਡ, ਯੈਲੋ। ਸੈਕੰਡਰੀ 'ਚ ਵਾਇਲਟ, ਗ੍ਰੀਨ, ਔਰੇਂਜ। ਟਰਜਰੀ 'ਚ ਬਲੂ ਵਾਇਲਟ, ਬਲੂ ਗ੍ਰੀਨ, ਯੈਲੋ ਗ੍ਰੀਨ ਔਰ ਗ੍ਰੀਨ ਯੈਲੋ, ਸੇਮ ਹੀ ਆ। ਯੈਲੋ ਔਰੇਂਜ, ਰੈੱਡ ਔਰੇਂਜ ਅਤੇ ਰੈੱਡ ਵਾਇਲਟ। ਸੋ ਆਹ ਸਾਡੀ ਹੈਗੀ ਆ ਕਲਰ ਵੀਲ। ਸੋ ਅੱਜ ਸਾਡਾ ਕਲਰ ਵੀਲ ਕੰਪਲੀਟ ਹੁੰਦਾ ਆ, ਪ੍ਰਾਇਮਰੀ, ਸੈਕੰਡਰੀ, ਟਰਜਰੀ ਕਲਰ ਨੂੰ ਕੰਪਲੀਟ ਕਰਕੇ। ਤੁਹਾਨੂੰ ਟਰਜਰੀ ਦੇ ਰਿਗਾਰਡਿੰਗ, ਸੈਕੰਡਰੀ ਦੇ ਰਿਗਾਰਡਿੰਗ, ਪ੍ਰਾਇਮਰੀ ਦੇ ਰਿਗਾਰਡਿੰਗ ਕੋਈ ਵੀ ਕੁਐਸਚਨ, ਕੋਈ ਵੀ ਕੁਐਰੀ ਹੈ, ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਅਗਲੀ ਵੀਡੀਓ ਕੁਛ ਨਵਾਂ ਲੈ ਕੇ ਆਵਾਂਗੇ, ਕੁਛ ਨਵਾਂ ਟੋਪਿਕ ਹੋਊਗਾ। ਬਾਕੀ ਹੁਣ ਜਿੱਦਾਂ ਕਲਰਸ ਦੀ ਵੀਡੀਓਜ਼ ਹੈਗੀਆਂ ਆ, ਕਲਰਸ ਨੂੰ ਅਗਰ ਆਪਾਂ ਐਕਸਪਲੇਨ ਕਰਨ ਜਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਵੱਡੀ ਵੀਡੀਓਜ਼ ਬਣ ਲੱਗ ਜਾਣਗੇ ਔਰ ਤੁਸੀਂ ਵੀ ਬਹੁਤ ਜਲਦੀ ਬੋਰ ਹੋਣ ਲੱਗ ਜਾਓਗੇ। ਆਈ ਨੋ ਕਲਰ ਵੀਲ ਨੇ ਬਹੁਤ ਟਾਈਮ ਲਿੱਤਾ ਆ। ਸੋ ਹੁਣ ਅੱਗੇ ਕਲਰਸ ਦੇ ਬਾਰੇ 'ਚ ਮੈਂ ਛੋਟੀ ਛੋਟੀ ਕਲਿਪਸ ਲਾਈਕ ਸ਼ਾਰਟਸ ਦੇ ਵਿੱਚ ਤੁਹਾਨੂੰ ਦੱਸਦੀ ਰਹੂੰਗੀ ਕਿ ਵਾਰਮ ਕਲਰਸ ਕਿਹੜੇ ਨੇ, ਕੂਲ ਕਲਰਸ ਕਿਹੜੇ ਨੇ, ਨਿਊਟਰਲ ਕਲਰ ਕਿਹੜੇ ਨੇ, ਸ਼ੇਡ ਟਿੰਟ ਕਿੱਦਾਂ ਬਣਦੇ ਆ, ਬੜਾ ਕੁਛ ਹੈ ਕਲਰਸ। ਮਤਲਬ ਕਲਰ 'ਚ ਪੜ੍ਹਨ ਆਵਾਂਗੇ ਤਾਂ ਆਪਾਂ ਬੜਾ ਕੁਛ ਪੜ੍ਹਨਾ, ਲਾਈਕ ਬਹੁਤ ਜ਼ਿਆਦਾ ਕਲਰਸ ਦੀ ਅਗਰ ਆਪਾਂ ਐਕਸਪਲੇਨੇਸ਼ਨ ਦੇਖੀਏ ਤਾਂ ਬਹੁਤ ਡਿਟੇਲ ਚਲੀ ਜਾਊਗੀ ਔਰ ਇੱਦਾਂ ਤਾਂ ਤੁਸੀਂ ਬਹੁਤ ਜਲਦੀ ਬੋਰ ਹੋ ਜਾਓਗੇ ਜਦੋਂ ਮੈਂ ਅਗਰ ਵੱਡੀ ਵੱਡੀ ਵੀਡੀਓਜ਼ ਪਾਈਆਂ। ਸੋ ਕਲਰ ਵੀਲ ਕੰਪਲੀਟ ਹੁੰਦਾ ਆ, ਕੁਛ ਵੀ ਕਿਸੇ ਵੀ ਕਲਰ, ਕਿਸੇ ਵੀ ਫੈਮਲੀ ਆ, ਕਿਸੇ ਕਲਰ ਫੈਮਲੀ ਨੂੰ ਲੈ ਕੇ ਤੁਹਾਨੂੰ ਕੁਛ ਕੁਐਰੀ ਹੈ, ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ। ਬਸ ਹੋਰ ਮੈਂ ਕੀ ਕਹਿਣਾ, ਬਾਏ, ਥੈਂਕ ਯੂ ਸੋ ਮਚ।